ਤੇ ਕੇਰਲਾ ਦੀ ਇੱਕ ਗੈਰ ਸਰਕਾਰੀ ਸੰਸਥਾ ਰਿਲੀਫ ਐਂਡ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਫਰੀਦਕੋਟ ਜ਼ਿਲ੍ਹੇ ਵਿੱਚ ਘੱਟੋ ਘੱਟ 3 ਮਸਜਿਦਾਂ ਦੀ ਉਸਾਰੀ ਲਈ ਫੰਡ ਮੁਹੱਈਆ ਕਰਵਾਉਣ ਦੇ ਮਾਮਲੇ ਨੇ ਸੁਰੱਖਿਆ ਏਜੰਸੀਆਂ ਦਾ ਧਿਆਨ ਖਿੱਚਿਆ। ਇਸ ਸੰਸਥਾ ਦੀ ਪੰਜਾਬ ਵਿੱਚ ਕੋਈ ਵੀ ਇਕਾਈ ਨਹੀਂ ਹੈ। ਵਿਦੇਸ਼ ਰਹਿੰਦੇ ਵਿਅਕਤੀਆਂ ਜਾਂ ਸੰਸਥਾਵਾਂ ਵੱਲੋਂ ਮਸਜਿਦਾਂ ਦੀ ਉਸਾਰੀ ਲਈ ਦਿੱਤੇ ਗਏ ਫੰਡ ਬਾਰਾਮੂਲਾ ਜ਼ਿਲ੍ਹੇ ਨਾਲ ਸੰਬੰਧਿਤ 2 ਕਸ਼ਮੀਰੀ ਵਸਨੀਕਾਂ ਵੱਲੋਂ ਮੁਹੱਈਆ ਕਰਵਾਏ ਗਏ ਨੇ, ਜਿਨ੍ਹਾਂ ਉਸਾਰੀ ਕਾਰਜ ਦੀ ਨਿਗਰਾਨੀ ਕੀਤੀ ਅਤੇ ਬਿੱਲਾਂ ਦਾ ਭੁਗਤਾਨ ਕੀਤਾ। ਇਹ ਮਸਜਿਦਾਂ ਸਾਲ 2015 ਤੋਂ 2017 ਦੇ ਅਰਸੇ ਦੌਰਾਨ ਬਣਾਈਆਂ ਗਈਆਂ ਅਤੇ ਪਾਕਿਸਤਾਨ ਨਾਲ ਲੱਗਦੀ ਕੁਮਾਂਤਰੀ ਸਰਹੱਦ ਤੋਂ 40 ਤੋਂ 70 ਕਿਲੋਮੀਟਰ ਦੀ ਦੂਰੀ ਤੇ ਸਥਿਤ ਹਨ। ਸੂਤਰਾਂ ਮੁਤਾਬਕ ਫਿਰੋਜ਼ਪੁਰ, ਤਰਨ ਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਦੇ ਸਰਹੱਦੀ ਜ਼ਿਲ੍ਹਿਆਂ ਵਿੱਚ 200 ਤੋਂ ਵੱਧ ਮਸਜਿਦਾਂ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਮਸਜਿਦਾਂ ਨਵੀਆਂ ਬਣੀਆਂ ਨੇ। ਉਹਨਾਂ ਲਈ ਸਰਹੱਦ ਦੇ ਨੇੜਿਓ 10 ਕਿਲੋਮੀਟਰ ਦੇ ਘੇਰੇ ਵਿੱਚ ਫੰਡਿੰਗ ਹੋਣੀ ਵੀ ਜਾਂਚ ਦਾ ਵਿਸ਼ਾ ਹੈ। ਤੋਂ ਸਹਿਯੋਗ ਸੂਤਰਾਂ ਮੁਤਾਬਕ ਕੇਂਦਰੀ ਗ੍ਰਹਿ ਮੰਤਰਾਲੇ ਨੇ ਅਗਸਤ 2021 ਵਿੱਚ ਫੰਡਿੰਗ ਬੰਦ ਕਰ ਦਿੱਤੀ ਹੈ। ਫਿਰ ਇਹ ਫੰਡਿੰਗ ਕਿਵੇਂ ਹੋਈ, ਇਹ ਜਾਂਚ ਦਾ ਵਿਸ਼ਾ ਹੈ। दस दी फरीदकोट विच जिहड़ियां 3 मस्जिदां ने, 3 मस्जिदां बणियां ने, जिहड़ी दस्सिया जा रहा कि जिहड़े सूत्र दस रहे ने वी उहनां नूं फंडिंग है जिहड़ी बाहरों आई दे ते बाहरों आई हुई है। दस दी तुसीं मेरे पिछे वेख सकदे हो कि जिहड़ी इत्थे जिहड़ी मस्जिद बनाई गई है, इत्थे इक कमरा, हाल कमरा बनाया गया ते इत्थे जिहड़े इसदी देखरेख करदे ने, जिहड़े सामने ने बरकत अली, उह साडे नाल ने। किस तरह की गल करिए तां आपां जिहड़े आह बोर्ड जिहड़ा लग्गा है, की नाम बोर्ड दा ते की संस्था नाम जी? मस्जिद का नाम है मस्जिद उमर बिन खत्ताब। कहाँ की संस्था है ये? जो है केरला वाले की एक कमेटी है, उन्होंने बनवाई है। देख रेख तुसी करदे हो, कितने इत्थे जिहड़ी फंडिंग हुई जे गल कीती जा रही है वी फंड बाहरों आया, बाहर दी कंपनी आई जां फंड आया, किहड़े खात्यां च आया, ते किस तरह लगदा वी तिने 3 मस्जिदां नूं किहड़ियां ने? एक तां बाबा फरीद मस्जिद है जी, एक है बाबा फरीद गोसिया मस्जिद डोगर बस्ती 26 नंबर च, एक ईदगाह आ, ये 3 है। इस मस्जिद जी बाबा फरीद गोसिया मस्जिद से है, ये जमीन असी लेके खरीद के दी है चंदा करके आपस से, ते बिल्डिंग जी है वो तैयार की है केरला वालों ने, उनकी संस्था है कोई उन्होंने, उसके बाद पखे वगैरह जो भी है वो हमने चंदे पे लगाए हैं। बिल्कुल बारी जो फंड की गल की जा रही थी, जिम्मे 4 दौरे इटा का या होर समान का जो पैसा कितों आया, जिम्मे दस रहे पहले कोई दिल्ली के बंद ने, कौन ने किवें पैसा वो आया, कि पैसा सब दिता गया? वो ਇਹ ਸਾਨੂੰ ਕੋਈ ਨਹੀਂ ਦਿੱਤਾ ਗਿਆ ਜੀ, ਉਹਨਾਂ ਦਾ ਆਪ ਦਾ ਬੰਦਾ ਆਇਆ ਇੱਥੇ, ਉਹਨਾਂ ਨੇ ਭੇਜਿਆ, ਉਹ ਬਣਵਾ ਕੇ ਗਿਆ, ਸਾਨੂੰ ਕੋਈ ਪੈਸਾ ਨਹੀਂ ਆਇਆ ਉਹਨਾਂ ਦਾ। ਬਿਲਕੁਲ ਪਤਾ ਉਹ ਕੌਣ ਬੰਦਾ, ਕਿਉਂਕਿ ਜਿਵੇਂ ਦੱਸਿਆ ਜਾ ਰਿਹਾ ਕੋਈ ਇੱਕ ਬੰਦਾ ਜਿਹੜਾ ਕਸ਼ਮੀਰ ਤੋਂ ਵੀ ਆਇਆ ਸੀ ਬਾਰਾਮੂਲੋਂ ਦੱਸਿਆ ਜਾ ਰਿਹਾ, ਤਾਂ ਲੇਕਿਨ ਆਖਰ ਕਿਸੇ ਦੇ ਖਾਤੇ ਦੇ ਪੈਸੇ ਗਏ ਹੋਣਗੇ ਨਾ? ਮੁਹੰਮਦ ਸਦੀਕ ਜੋ ਹੈ ਦਿੱਲੀ ਦਾ ਆਦਮੀ ਹੀ ਹੈ, ਉਸਨੇ ਉਹ ਵਕੀਲ ਵੀ ਹਾਈ ਕੋਰਟ ਦਾ, ਉਹਦੇ ਥਰੂ ਇਹ ਸਾਰਾ ਕੰਮ ਹੋਇਆ, ਉਸੇ ਨਾਂ 'ਤੇ ਬਿੱਲ ਕੱਟੇ ਹੈ ਆਪਣੇ, ਕਿਆ ਨਾਂ ਕਟਾਰੀ ਦਾ, ਕਟਾਰੀਏ ਦੀ ਮਟੀਰੀਅਲ ਦੀ ਦੁਕਾਨ ਹੈ, ਉਸ ਤੋਂ ਸਾਰੇ ਬਿੱਲ ਉਹਨਾਂ ਦੇ ਨਾਂ 'ਤੇ ਹੀ ਬਣੇ ਹੋਏ ਆ। ਬਿਲਕੁਲ ਪੈਸਾ ਫਿਰ ਖਾਤੇ ਸਿੱਧਾ ਉਹਨਾਂ ਦੇ ਜਾਂਦਾ ਸੀ, ਜਿਨ੍ਹਾਂ ਤੋਂ ਸਮਾਨ ਲਿੱਤਾ ਸੀ ਉਹਨਾਂ ਖਾਤੇ ਜਾਂਦਾ ਸੀ, ਉਹਨਾਂ ਦੇ ਖਾਤੇ ਜਾਂਦਾ, ਸਾਡੇ ਖਾਤੇ ਕੋਈ ਨਹੀਂ ਪੈਸਾ ਆਇਆ। ਬਿਲਕੁਲ, ਜਿਹੜੇ ਦਿੱਲੀ ਦੀ ਉਹ ਗੱਲ ਕੀਤੀ ਜਾ ਰਹੀ, ਜਿਹੜਾ ਪੈਸਾ ਆ ਰਿਹਾ ਸੀ, ਉਹ ਕਿਵੇਂ ਪੈਸਾ ਉਹਨਾਂ ਨੂੰ ਭੇਜਦੇ ਸੀ ਜੋ ਤੁਸੀਂ ਬਿਲਡਿੰਗ ਤਿਆਰ ਕਰ ਲੈਂਦੇ ਸੀ, ਜਾਂ ਕਿਸ ਤਰ੍ਹਾਂ ਸਮਾਨ ਦਾ ਜਿਹੜਾ ਆਪਾਂ ਗੱਲ ਕਰੀਏ ਪੈਸਾ ਉਹ ਕਿਵੇਂ ਉਹਨਾਂ ਨੂੰ ਦਿੱਤਾ ਜਾਂਦਾ ਸੀ? ਜਿਵੇਂ ਮੰਨ ਲਓ ਜੀ ਕੋਈ ਵੀ ਸਮਾਨ ਖਤਮ ਹੁੰਦਾ ਸੀਗਾ, ਜੇ ਬਿੱਲ ਆਉਂਦਾ ਸੀ ਉਹਨਾਂ ਦਾ ਵੀ ਆਹ ਸਮਾਨ ਚਾਹੀਦਾ, ਬਿੱਲ ਆਉਂਦਾ ਸੀਗਾ, ਅਸੀਂ ਉਹਨਾਂ ਨੂੰ ਬਿੱਲ ਫੜਾ ਦਿੰਦੇ ਸੀਗੇ, ਉਹਨਾਂ ਦਾ ਬੰਦਾ ਹੀ ਉਸ ਬਿੱਲ ਦੇ ਅਕਾਊਂਟ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਂਦਾ ਸੀਗਾ, ਵੀ ਸਾਨੂੰ ਕੋਈ ਪੈਸਾ ਨਹੀਂ, ਵੀ ਨਗਦ ਸਾਨੂੰ ਕੋਈ ਰਾਸ਼ੀ ਨਹੀਂ ਆਈ, ਜੋ ਵੀ ਆਇਆ ਸੀਗਾ ਸਾਰਾ ਉਹਨਾਂ ਨੇ ਬਾਹਰੋਂ ਬਾਹਰ ਹੀ ਉਹਨਾਂ ਨੂੰ ਦਿੱਤਾ। ਕਿਹੜੀ ਸੰਸਥਾ ਸੀ ਜਾਂ ਤੁਹਾਡਾ ਸੰਪਰਕ ਹੋ ਪਾਇਆ ਸੀ ਤੁਹਾਨੂੰ ਸੰਸਥਾ ਦਿੱਲੀ ਵਾਲੀ ਨਾਲ? ਉਹਦਾ ਨੰਬਰ ਦੇ ਦਿੰਦੇ ਨਹੀਂ, ਉਹਨਾਂ ਨਾਲ ਕੋਈ ਸੰਪਰਕ ਨਹੀਂ ਹੋਇਆ ਜੀ। ਹਾਂ, ਫਰੀਦਕੋਟ ਤੋਂ ਦੇਵਨਾ ਸ਼ਰਮਾ, ਜ਼ੀ ਮੀਡੀਆ। ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਵਿੱਚ ਇੱਕ ਮਸਲਾ ਜੋ ਹੈ ਉਹ ਕਾਫੀ ਗੁਰਮਾਇਆ ਹੋਇਆ। ਦਰਅਸਲ ਸਰਹੱਦੀ ਇਲਾਕੇ ਦੇ ਵਿੱਚ ਮਸਜਿਦ ਬਣੀਆਂ ਨੇ 2015 ਤੋਂ ਲੈ ਕੇ 17 ਦੇ ਅਰਸੇ ਦੌਰਾਨ ਕੌਮਾਂਤਰੀ ਸਰਹੱਦ ਨਾਲ ਜੋ ਮਸਜਿਦਾਂ ਲੱਗੀਆਂ ਨੇ ਉਹਨਾਂ ਨੂੰ ਬਣੀ, ਉਹਨਾਂ ਦੀ ਫੰਡਿੰਗ ਦਾ ਜੋ ਹੈ ਉਹ ਮਾਮਲਾ ਸਾਹਮਣੇ ਆਇਆ, ਜਿਸਦੀ ਕਿ ਜਾਂਚ ਜੋ ਹੈ ਉਹ ਜਾਂਚ ਏਜੰਸੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ।